ਜਿੱਥੇ ਸਾਡੇ ਸਮਾਜ ਅੰਦਰ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਰਾ ਸਰਕਾਰ ਵੱਲੋਂ ਮਾਰਿਆ ਜਾ ਰਿਹਾ ਅਤੇ ਇਸ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਸੈਮੀਨਾਰ ਲਗਾਇਆ ਜਾ ਰਿਹਾ, ਉੱਥੇ ਸਾਡੇ ਸਮਾਜ ਅੰਦਰ ਬੇਟੀਆਂ ਵਿਆਹ ਤੋਂ ਬਾਅਦ ਕਿੰਨੀਆਂ ਕੁ ਸੁਰੱਖਿਅਤ ਹਨ ਉਹ ਸਭ ਨੂੰ ਪਤਾ ਹੀ ਹੈ। ਜੇਕਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਮਹੌਲੀ ਕਲਾਂ ਦੀ ਰਹਿਣ ਵਾਲੀ ਅਮਨਦੀਪ ਕੌਰ ਜੋ ਕਿ ਠੁੱਲੀਵਾਲ ਵਿਆਹੀ ਹੋਈ ਸੀ, ਜਿਸ ਨੂੰ ਉਸਦੇ ਪਤੀ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਅਮਨਦੀਪ ਕੌਰ ਜੇਰੇ ਇਲਾਜ ਮਲੇਰਕੋਟਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਹੈ। ਉਧਰ ਪੁਲਿਸ ਵੱਲੋਂ ਪੀੜਿਤ ਲੜਕੀ ਦੇ ਬਿਆਨ ਕਲਮ ਬੰਦ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। 12 ਸਾਲ ਹੋ ਗਏ ਮੈਂ ਨਾ ਹੀ ਕੁਛ ਕਰਦੇ ਨੇ ਗੀ, ਉਹ 12 ਸਾਲ ਮੈਂ ਫਿਰ ਬੱਚੇ ਬਾਰੇ ਸੋਚਦੀ ਸੀਗੀ, ਮੇਰੇ ਨਾਲ ਕੁੱਟਮਾਰ ਕਰਦੇ ਸੀ, ਮੈਂ ਫਿਰ ਚਲੀ ਜਾਂਦੀ ਸੀਗੀ, ਪੰਚਾਇਤਾਂ ਰਾਹੀਂ ਚਲੀ ਜਾਂਦੀ ਸੀਗੀ। ਹਾਂਜੀ, ਦਾਜ ਦੀ ਮੰਗ ਕਰਦੇ ਨੇ, ਕਹਿੰਦੇ ਤੁਸੀਂ ਸਾਨੂੰ ਕੀ ਦਿੱਤਾ ਗਾ, ਇਹੀ ਦਾਜ ਮੰਗ ਹਮੇਸ਼ਾ ਮੇਰੇ ਨਾਲ ਕਰਦੇ ਆਏ ਨੇ, ਪਹਿਲਾਂ ਦੁਬਾਰੇ ਵਿਆਹ ਹੋਇਆ ਸੀਗਾ, ਇਹ ਵੀ ਨਹੀਂ ਮੈਨੂੰ ਸਾਨੂੰ ਦੱਸਿਆ ਸੀਗਾ। ਇਹ ਮਾਮਲਾ ਇਹ ਹੈ ਜੀ ਵੀ ਅੱਜ ਸਾਡੇ ਕੋਲ ਨਾ ਦੁਪਹਿਰੇ ਕਰੀਬ 2-2:30 ਵਜੇ ਇੱਕ ਰੁਕਾ ਗਿਆ ਸੀਗਾ ਵੀ ਜਿਹੜੀ ਅਮਨਦੀਪ ਕੌਰ ਹੈ, ਪਤਨੀ ਜਸਵੰਤ ਸਿੰਘ, ਜੱਟ ਵਾਸੀ ਠੁੱਲੀਵਾਲ, ਇਹ ਸੱਟਾਂ ਲੱਗਣ ਕਰਕੇ ਜਿਹੜੀ ਹੈ CH ਮਲੇਰਕੋਟਲਾ ਦਾਖਲ ਹੈ, ਅਤੇ ਜਿਹਦਾ ਅਸੀਂ ਇੱਥੇ ਪਹੁੰਚ ਕੇ ਬਿਆਨ ਹਾਸਲ ਕੀਤਾ ਹੈ। ਮੁਤਾਬਕ ਬਿਆਨ 'ਤੇ ਡਾਕਟਰ ਸਾਹਿਬ ਦੀ MLR ਮੁਤਾਬਕ ਜੋ ਵੀ ਸੱਟਾਂ ਹੋਣਗੀਆਂ ਬਿਆਨ ਮੁਤਾਬਕ ਉਹ ਮੁਕੱਦਮਾ ਉਹਦੇ ਜੇਠ ਅਤੇ ਪਤੀ 'ਤੇ ਦਰਜ ਰਜਿਸਟਰ ਕੀਤਾ। ਪੂਰੀ ਜਾਂਚ ਤੋਂ ਇਹੀ ਆ ਵੀ ਮੈਨੂੰ ਜਿਹੜੇ ਦੋਨਾਂ ਜਣਿਆਂ ਨੇ ਮੇਰੀ ਕੁੱਟਮਾਰ ਕੀਤੀ ਘਰ ਅੰਦਰ ਵਾੜ ਕੇ, ਹੈਂਜੀ, ਵੀ ਮੇਰੀ ਜਿਹੜੀ ਹੈ ਮੇਰੇ ਪਤੀ ਦੇ ਮੇਰੀ ਭਰਜਾਈ ਨਾਲ ਸੰਬੰਧ ਨੇ, ਜਿਸ ਕਰਕੇ ਦੋਨੋਂ ਜਣੇ ਰਲ ਕੇ ਮੇਰੀ ਕੁੱਟਮਾਰ ਕਰ। ਮਲੇਰਕੋਟਲਾ ਤੋਂ ਸੁੱਖਾ ਖਾਨ ਦੀ ਰਿਪੋਰਟ, ਚੈਨਲ 2।